ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਵੀਰਾਂ ਨੂੰ ਜੀ। ਮੌਸਮ ਬੜਾ ਸੋਹਣਾ ਹੋ ਗਿਆ ਜੀ, ਨਿਖਰ ਗਿਆ, ਧੁੱਪ ਚੰਗੀ ਹੋ ਗਈ। ਅਤੇ ਕੱਲ੍ਹ ਸ਼ਾਮੀ ਮੈਂ ਕਣਕ ਦਾ ਜਿਹੜਾ ਤੁਸੀਂ ਲਾਸਟ ਬਲੌਗ ਦੇਖਿਆ ਤਾਂ ਕਣਕ ਆਪਾਂ ਹੈ ਨਾ ਸਾਫ਼ ਕਰਾ ਕੇ ਲਿਆਏ ਅਤੇ ਮਿੱਟੀ ਘੱਟੇ ਵਾਲੀ, ਸੋ ਕਣਕ ਵੀ ਆਪਾਂ ਤੁਹਾਨੂੰ ਥੈਲਾ ਖੋਲ੍ਹ ਕੇ ਦਿਖਾਉਂਦੇ ਹਾਂ ਕਿਵੇਂ ਆ ਕਿਵੇਂ ਨਹੀਂ, ਸਾਫ਼ ਸੁਥਰੀ ਐਂ। ਇੱਧਰ ਸਟੈਂਡਰਡ ਟਰੈਕਟਰ ਦੇ ਅੱਜ ਸ਼ੋਅ ਲੱਗੇ ਹੋਏ ਆ ਬਦਰੀ ਕਰਨ, ਜਿਹੜੀਆਂ ਵੀ ਟਕੌੜਾ ਤਾਂ ਹੈ ਨਹੀਂ ਜਾਣ ਨੂੰ। ਸਤਿ ਸ਼੍ਰੀ ਅਕਾਲ ਜੀ। ਵਿਹਲਾ ਤਾਂ ਰਹਿਣ ਨਹੀਂ ਦਿੰਦੇ, ਨਾ ਰਹਿਣਾ ਨਾ ਰਹਿਣ ਦੇਣਾ। ਅੱਜ ਨਵਾਂ ਜਿਹਾ ਪਰਨਾ ਬੰਨਿਆ ਤਾਂ ਇਹਦਾ, ਚੱਲ ਰੋਜ਼ ਹੀ ਨਵਾਂ ਹੁੰਦਾ ਬਾਈ। ਮੈਂ ਹਾਂ ਹਾਂ ਬੜੇ ਅੰਬਾਨੀਆਂ ਨਾਲ ਕੰਧ ਸ਼ੇਅਰ ਆ ਨਾ ਮੇਰੀ, ਰੋਜ਼ ਤੇ ਪਿੱਛੇ ਚਾਚਾ ਹੀ ਹੋਣੀ ਤੇ ਬਾਈ ਇਹਨਾਂ ਦੀ ਉਹ ਕਿਰਪਾ ਹੈ। ਬਾਕੀ ਲਾਈਟਾਂ ਲੁੱਟਾਂ ਖੋਲੀਆਂ ਜੀ, ਅੱਜ ਆਪਣਾ ਜਿਹੜਾ ਸਟੈਂਡਰਡ ਟਰੈਕਟਰ ਨੂੰ ਇਹਨੂੰ ਜੰਗੀ ਪੱਧਰ ਤੇ ਪੂਰਾ ਤਿਆਰ ਕਰਦੇ ਆ। ਇੱਧਰ ਆ ਟਰੈਕਟਰ ਦਾ ਹੁਣ ਲੇਜ਼ਰ ਕਰਾ ਕੱਢ ਕੇ ਇਹਨੂੰ ਖੜਾਉਣੇ ਸਾਈਡ 'ਚ, ਕਿਉਂਕਿ ਰੱਬ ਨੇ ਮੈਨੂੰ ਲੱਗਦਾ ਨਹੀਂ ਵੀ ਚੱਲਣ ਦਊਗਾ ਕੰਮ ਹਲੇ। ਆਪਾਂ ਇੱਕ ਹੋਰ ਰੋਜ਼ ਕੁਛ ਨਾ ਕੁਛ ਐਂ ਹੋ ਜਾਂਦਾ ਵੀ ਹਾਂ ਅੱਜ ਕੰਮ ਚਲਾਈਏ ਤਾਂ ਰੋਜ਼ ਛਿੜਕਾ ਪੈਂਦਾ, ਰਾਤ ਫੇਰ ਪਾ ਗਿਆ ਹੋਰ ਹਨਾ, ਰਾਤ ਚੰਗਾ ਫੇਰ ਗਿੱਲਾ ਜਿਹਾ ਕਰ ਗਿਆ। ਐਤਕੀ ਤਾਂ ਵੀਰੇ ਦਾ ਲੇਜ਼ਰ ਕਰਾ ਵੀ ਬਹੁਤ ਚੱਲ ਲਿਆ, ਬਹੁਤ ਖੜਾ ਖੜਾ ਦੇਖਦਾ ਸੀ ਵਿਚਾਰਾ ਨਾਲ ਸਾਰਾ 135-136 ਘੰਟੇ ਚੱਲਿਆ ਸਾਰਾ ਐਤਕੀ। ਇੰਨਾ ਤਾਂ ਮੈਨੂੰ ਕੰਮ ਵੀ ਮਤਲਬ ਟਪਾ ਦੂੰਗਾ ਜੀ 400 ਘੰਟਾ। ਉਹ ਚਲਾ ਪਾਣੀ ਦਾ ਵੀ ਬਹੁਤ ਵਧੀਆ ਹੋ ਗਿਆ ਹਨਾ, ਪਾਣੀ ਵੀ ਕਿੰਨਾ ਬਚ ਰਿਹਾ ਹੁਣ, ਜਿਵੇਂ ਉਹਦੇ ਭਗਵੰਤ ਮਾਨ ਦੇ ਗਾਣੇ ਕਹਿੰਦਾ ਲੈਟ ਛੱਡ ਦੋ ਧਰਤੀ ਠੰਡੀ ਕਰ, ਕਹਿੰਦਾ ਤੁਹਾਨੂੰ ਠੰਡੀ ਤੱਤੀ ਕਹਿੰਦੀ ਕਿ ਹੈ। ਅੱਛਾ ਜੀ, ਇਹਦਾ ਕੀ ਕਰਤੀ ਆਪੇ ਠੰਡੀ, ਹੋਰ ਕੀ ਕੁਝ ਕਰ ਰਹੇ ਜੀ ਅੱਜ? ਮੈਂ ਹੋਰ ਕੇ ਸ਼ੋਅ ਲਾਉਗੇ ਦੀ, ਇਹ 에ਅਰ ਕਲੀਨਰ ਖੁੱਲਿਆ ਹੋਇਆ ਇਹਦਾ ਫਿਲਹਾਲ, ਉਹਨੂੰ ਸਾਫ਼ ਕਰਨਾ ਹੀ ਆ। ਠੀਕ ਹੈ ਵੀ ਹੁਣ ਮਤਲਬ ਸਾਫ਼ ਕਰਕੇ 에ਅਰ ਕਲੀਨਰ ਆਪਾਂ ਨੇ ਫਿੱਟ ਕਰ ਦੇਣਾ, ਤੇ ਤੇਲ ਤੁਲ ਪਾਓ। ਹੁਣ ਇਹ ਆਪਾਂ ਟਰੈਕਟਰ ਕਿਹੜੇ ਕਿਹੜੇ ਕੰਮਾਂ ਵਾਸਤੇ ਹੋ ਜਾਣਾ ਆਪਣਾ ਇਹ? ਬਿਲਕੁਲ ਠੀਕ ਹੈ ਗੱਲ ਤੇਰੀ, ਗੱਲ ਜਣੀ ਇਹ ਤੇ ਬਾਈ। ਹੁਣ ਅਸੀਂ ਤੂੜੀ ਵਾਲੀ ਮਸ਼ੀਨ ਵਾਸਤੇ ਸਾਂਭ ਕੇ ਰੱਖਣਾ, ਜੇ ਉਹਨੇ ਚੋਪਰ ਥੋੜੇ ਜਿਹੇ ਤੜਫੜ ਜੀ ਕਰੂਗਾ ਤੂੜੀ ਵਾਲੀ ਭਲੇ ਹੀ ਲਾਉਣਾ ਪੈਣਾ ਸਾਨੂੰ ਗਾਂ ਵਾਸਤੇ ਫਿਰ, ਹਨਾ ਜੀ। ਟਾਇਰ ਨਵੇਂ ਪੈ ਗਏ ਹੁਣ ਸਾਨੂੰ ਨੀਚੋ ਆ ਜੀ ਬਹੁਤ ਸਾਲਾਂ ਦੀ, ਕਿਉਂਕਿ ਇਹਨੂੰ ਹੁਣ ਮਿੱਟੀ ਪਰ ਘੱਟ ਲਾਇਆ ਕਰਨਾ ਨਹੀਂ, ਮਿੱਟੀ ਪਰ ਟਰੈਕਟਰ ਇੰਨਾ ਚੱਲਦਾ ਤਾਂ ਇਹਦੇ ਮਤਲਬ 1.5 ਸਾਲ ਤਾਂ ਹੱਦ 2 ਸਾਲ ਟਾਇਰ ਕੱਢਦੇ ਤੇ ਇਹਦੇ। ਅਤੇ ਹੁਣ ਇਸ ਵਾਰ 8ਵਾਂ ਜੋੜਾ ਪੈ ਗਿਆ ਇਹ ਟਰੈਕਟਰ ਦਾ, 7ਵਾਂ ਜੋੜਾ ਜਿਹੜਾ ਉਹ ਅਸੀਂ ਨੇ ਕਟਾ ਤਾ ਤਾਂ ਅੱਧ ਤੋਂ ਥੱਲੇ ਤਾਂ, ਮਤਲਬ ਉਹ 19,000 ਤਾਂ 20,000 ਤਾਂ ਕੱਟਿਆ ਗਿਆ ਕਿਉਂਕਿ ਹਨਾ ਆਪਣਾ 19 ਦਾ ਬੀ ਕੇ ਟੀ ਉਹ ਕਮਾਂਡਰ, ਹਾਂ। ਤੇ ਹੁਣ ਸੀਟ ਦੇ ਟਾਇਰ ਲੱਗ ਗਏ ਜਿਹੜੀਆਂ ਚ, ਦੋ ਵਾਰੀ ਪਹਿਲੇ, ਇੱਕ ਵਾਰੀ ਫਾਰਮ ਪੈ ਲਿਆ, ਇੱਕ ਵਾਰੀ ਕਮਾਂਡਰ ਪੈ ਲਿਆ, ਕਮਾਂਡਰ ਪੈ ਲਿਆ ਦੇਖ ਲਾ। ਜਦ ਬੀਕੇਟੀ ਵੀ ਬਾਈ ਹਲੇ ਫਾਰਮ ਸਭ ਤੋਂ ਵੱਧ ਚੱਲਿਆ, ਫਾਰਮ ਸਭ ਤੋਂ ਵੱਧ ਚੱਲਿਆ, ਨਾਲੇ ਫਾਰਮ ਦੀ ਗੁੱਡੀ ਨਹੀਂ ਦੀ ਭਰਦੀ, ਗੁੱਡੀ ਨਹੀਂ ਦੀ ਭਰਦੀ, ਇਹ ਵੀ ਹਲੇ ਸੰਘਣੀ ਗੁੱਡੀ 'ਚ ਇਹ ਵੀ ਉਹ ਕਰਦਾ। ਤੇ ਉਹਦੇ 'ਚ 15 ਦੇ ਟਾਇਰ ਪੈ ਗਏ ਜੀ, ਉਹ ਉਹਦੀ ਵੀ ਹੁਣ ਟਰੈਕਟਰਾਂ ਦੇ ਟਾਇਰ ਅੱਜ ਟੋਟਲੀ ਹੁਣ ਸਾਰਿਆਂ ਦੇ ਨਵੇਂ ਹੀ ਹੋ ਗਏ ਹਨਾ, ਹਾਂ। ਹੁਣ ਕਿਹਦੇ ਇਹਦੇ ਗਾਂ ਨੂੰ ਪਵਾਉਂਗੇ, ਰੇਡੀਅਲ ਪਾਉਣੇ ਇਹਦੇ ਵੀ, ਮੈਂ ਕਹਿੰਦਾ ਪਵਾ ਦਿਓ ਹੁਣੇ। ਨਹੀਂ ਹੁਣ ਨਹੀਂ, ਹੁਣ ਪੈਸੇ ਮੁੱਕ ਗਏ, ਹੁਣ ਦੂਏ 'ਚ ਵੀ ਖਾਸੇ ਲੱਗ ਗਏ, ਬੋਲਣਾ ਨੀ ਜਿਆਦਾ। ਉਹ iPhone 14 Pro ਹੈ ਤੇਰਾ, ਉਹਦੇ ਉੱਪਰ ਲਿਖਾ ਦੇਣਾ ਮੈਂ iPhone 14 Pro। ਹਾਂਜੀ, ਕੰਬਾਈਨਾਂ ਦਾ ਤੂੰ ਮਾਲਕ ਹੈ ਮੇਰੇ ਯਾਰ ਹਨਾ, ਟਰੈਕਟਰ ਤੇਰੇ ਨੂੰ ਕਰਾਤਾ ਜਿਹੜਾ ਆਪਾਂ ਨੇ ਨਵਾਂ ਲਿਆ, ਕਿਰਾਇਆ ਕਿ ਨਹੀਂ ਕਿਰਾਇਆ ਤੇਰੇ ਨੂੰ, ਕਿਰਾਇਆ ਕਿ ਨਹੀਂ ਕਿਰਾਇਆ ਉਹਦੇ ਤੇ ਨੀ ਮੰਗ, ਕਿਰਾਇਆ ਕਿ ਪੈਚ ਵਰਕ ਹੋਇਆ ਹੋਇਆ ਕਿ ਨਹੀਂ, ਦੱਸ ਕਿਰਾਇਆ ਕਿ ਨਹੀਂ ਕਿਰਾਇਆ ਤੇਰੇ ਨੂੰ, ਕਿਰਾਇਆ ਨਾ ਮੰਨਦਾ ਹੁਣ ਸਭ ਨੂੰ ਇੱਕ ਬਰੋਬਰ ਰੱਖਦਾ, ਚਾਰਾਂ ਦੇ ਨੂੰ ਇੱਕ ਇੱਕ ਟਰੈਕਟਰ ਹੋ ਗਿਆ ਆਪਣੇ ਆਪਣੇ, ਚਲਾਉਣਾ ਤਾਂ ਕਿਸੇ ਨੇ ਆਪਣੇ ਆਪਣੇ ਨਾਂ ਵਾਲਾ ਹੈ ਨਹੀਂ, ਆਪਣੇ ਆਪਣੇ ਉਹਦਾ ਬਟਨ, ਆ ਤੂੰ ਭਾਈ ਦੇ ਨਾਂ ਵਾਲਾ ਚਲਾਈ ਜਾਂਦਾ, ਹਾਂ ਬੜਾ ਭਾਈਆ ਉਹਨੂੰ ਚਲਾ, ਹੁਣ ਉਹਨੇ ਆਹ ਦੇ ਲੈਣਾ ਦੇਖੀ, ਬਿਲਕੁਲ। ਤੇ ਬਾਕੀ ਕਣਕ ਦਿਖਾ ਦੀ ਇੱਕ ਵਾਰ ਆ ਜਾ, ਜਿਹੜੀ ਆਪਾਂ ਕੱਲ ਕਣਕ ਲੈ ਆਏ ਹੋ ਕਰਾ ਕੇ ਥੈਲਾ ਖੋਲ, ਪੂਰਾ ਮੋਟਾ ਮੋਟਾ ਆਪਣਾ 40-38-40 ਕਿੱਲਿਆਂ ਦੇ ਵਿੱਚੋਂ 5 ਕੁਇੰਟਲ 40 ਕਿਲੋ ਦਾ ਮਾਲ ਨਿਕਲਿਆ ਹੋਇਆ। ਸੋ ਆਹ ਦੇਖੋ ਜੀ ਕਣਕ ਐਨ ਸਾਫ਼ ਸੁਥਰੀ, ਇਹ ਧੋ ਹੋਣੇ ਵਾਲੀ ਹੈ, ਧੋ ਹੋ ਕੇ ਐਨ ਮਤਲਬ ਸਾਫ਼ ਨਿਕਲ ਆਉਣੀ ਹੈ ਇਹ, ਠੀਕ ਹੈ ਜੀ। ਅਤੇ ਇੰਨੀ ਕੁ ਖਿੱਚਲਾ ਹੁਣ ਇਹਦੇ 'ਚੋਂ ਟਰਾਲੀ 'ਚੋਂ ਉਤਾਰ ਕੇ ਥੈਲਿਆਂ ਨੂੰ ਆਪਾਂ ਨੇ ਢੋਲ 'ਚ ਪਾ ਦੇਣਾ ਫਿਲਹਾਲ, ਇੱਦਾਂ ਹੀ ਜਿੰਨੀ ਕੁ ਪਿਹਾਉਣੀ ਹੋਇਆ ਕਰੂਗੀ ਉੱਨੀ ਕੁ ਆਪਾਂ ਥੈਲਿਆਂ 'ਚ ਪਾ ਕੇ ਧੋ ਕੇ ਹੈ ਨਾ ਥੈਲੀ 'ਚ ਪਾ ਕੇ ਆਪਾਂ ਨੇ ਆਪਣੀ ਪਿਹਾ ਲਿਆ ਕਰਨੀ ਹੈ, ਠੀਕ ਹੈ ਜੀ। ਅਤੇ ਅੱਗੇ ਹੁਣ ਟਰੈਕਟਰ ਦੀ ਸ਼ੋਅ ਲਾਉਂਦੇ ਹਾਂ, ਉਹਦੀ ਹੁਣ ਵਧੀਆ ਤਰੀਕੇ ਨਾਲ ਲਾ ਦੇਣੀ ਆਪਾਂ ਨੇ, ਕਿਉਂਕਿ ਉਹਦੀ ਖੋਲ੍ਹਣੀ ਨਹੀਂ ਗਾ, ਤੂੜੀ ਵਾਲੀ ਸੀਜ਼ਨ 'ਚ ਵੀ ਨਹੀਂ ਖੋਲ੍ਹਣੀ ਹੈਗੀ ਉਹਦੀ, ਕਿਸੇ ਟਰੈਕਟਰ ਦੀ ਸ਼ੋਅ ਨਹੀਂ ਖੋਲ੍ਹਿਆ ਕਰਨੀ, ਨਾ ਇਹਨਾਂ ਦੀ ਨਾ ਉਹਨਾਂ ਦੀ, ਤੂੜੀ ਵਾਲੀ ਮਸ਼ੀਨਾਂ 'ਚ। ਅਤੇ ਇੱਧਰ ਆਪਣੀਆਂ ਮਸ਼ੀਨਾਂ ਲੱਗ ਗਈਆਂ ਤਿੰਨੇ, ਅਤੇ
ਭਰਤੀਆਂ ਹੌਲੀ ਹੌਲੀ ਸਮਾਨ ਨਾਲ ਭਰ ਹੋਈ ਜਾ ਰਹੀਆਂ। ਅੱਜ ਸਾਫ਼ ਸਫਾਈ 'ਚ ਕਰਨੀ ਆ, ਪੰਪ ਪੁੰਪ ਸਾਰਾ ਅੰਦਰ ਲਾਉਣਾ। ਹੁਣ ਡੀ ਆ ਸਪਰੇ ਪੰਪ ਵੀ ਇਹ ਵੀ ਲੈ ਲਿਆ ਸੀ ਬਾਈ ਆਪਾਂ ਨੇ ਇਸ ਵਾਰ ਚਾਰਲੀ ਕੰਪਨੀ ਦਾ, ਅਤੇ ਨਾਲ ਆਪਾਂ ਨੇ ਆਹ ਟੈਂਕੀ ਲਈ ਸੀ ਇੱਕ ਡੀਜ਼ਲ ਟੈਂਕ, ਅਤੇ ਆਪਾਂ ਨੇ ਸਾਰਾ ਤਿੰਨ ਚੀਜ਼ਾਂ ਦਾ ਇਕੱਠਾ ਸੌਦਾ ਮਾਰਿਆ ਤਾ, ਚੈਨੀ ਰੀਪਰ ਅਤੇ ਆਹ ਚਾਰਲੀ ਸਪਰੇ ਪੰਪ, ਇਹਦੇ ਨਾਲ 5 ਕਿੱਲਿਆਂ ਦਾ ਪੈਪ ਆ, ਅਤੇ ਆਹ ਵਾਲਾ ਆਪਣੀ ਟੈਂਕੀ, ਏਅਰ ਕਲੀਨਰ ਦਾ ਤੇਲ ਪੈ ਰਿਹਾ ਜੀ, ਪਾ ਦੇ ਥੋੜ੍ਹਾ ਜਿਹਾ ਹੋਰ ਹਲੇ। ਇਹ ਜੇ ਜ਼ਿਆਦਾ ਪੈ ਜਾਵੇ ਨੁਕਸਾਨ ਕੀ ਕਰਦਾ ਇਹ? ਉੱਪਰ ਚੜ੍ਹ ਜਾਂਦਾ ਵੀ ਹਵਾ ਖਿੱਚਣ ਦੀ ਨਾਲ, ਫਿਰ ਟਰੈਕਟਰ ਕੀ ਕੁਛ ਕਰੂਗਾ, ਟਰੈਕਟਰ ਕੀ ਕੁਛ ਧੂੰਆਂ ਮਾਰੂਗਾ, ਫਿਰ ਕਾਲਾ ਧੂੰਆਂ ਚਿੱਟਾ ਧੂੰਆਂ ਵੀ, ਜਦ ਫਿਰ ਉਹਦੀ ਪਿਸਟਨਾਂ 'ਤੇ ਅੱਗ ਨਹੀਂ ਲੱਗਣੀ ਹੈ ਨਾ ਪੂਰੀ। ਠੀਕ ਹੈ, ਸੋ ਇਹ ਵੀ ਬਾਈ ਧਿਆਨ ਰੱਖਿਆ ਕਰੋ, ਲੈਵਲ ਇਹਦਾ ਲੈਵਲ 'ਤੇ ਉੱਪਰ ਨਾ ਟੱਪੇ, ਆਹ ਨਾ ਕੋਲੀਆਂ ਦੇ ਇੱਥੇ ਨਾ ਉਹ ਬਣੀ ਵੀ ਹੋਣੀ ਆ ਝੀਰੀਆਂ ਇਹਦੇ, ਠੀਕ ਹੈ, ਇਹਦੇ 'ਚ ਕਰਦਾ ਖੜ੍ਹਨਾ ਹੁੰਦਾ ਜਿੰਨਾ ਵੀ ਖੜ੍ਹਨਾ ਹੁੰਦਾ, ਆਪਾਂ ਬਹੁਤਾ ਓਵਰ ਵੀ ਕਰਦਾਂਗੇ ਤੇਲ ਉਹਦਾ ਵੀ ਨੁਕਸਾਨ ਹੈ ਜੀ, ਘੱਟ ਰਹੂਗਾ ਤਾਂ ਉਹਦਾ ਵੀ ਨੁਕਸਾਨ ਆ ਆਪਾਂ ਨੂੰ। ਠੀਕ ਹੈ ਜੀ, ਜਿਹੜੀਆਂ ਟਪਾਟ ਪੂ ਕੇ ਆਪਣਾ ਦੇਖ ਲਿਆ ਕਰੋ ਵੀ ਪੂਰਾ ਵਿੱਚ ਖੜ੍ਹਦਾ, ਇਹ ਤੋਂ ਫਾਲਤੂ ਨਹੀਂ ਆਪਾਂ ਰੱਖਣਾ, ਇਹ ਨਹੀਂ ਹੈ ਵੀ ਉਰੇ ਤੱਕ ਡੱਕਣੀ ਇਹ ਉੱਪਰ ਤੱਕ, ਫਿਰ ਨੁਕਸਾਨ ਹੈ ਇਹਦਾ। ਇਹ ਵੀ ਤੇਲ ਵਾਲੇ ਦਾ ਨਜ਼ਾਰਾ ਸੁੱਕੇ ਨਾਲ ਤਾਂ ਵੱਧਦਾ, ਜਿਹੜੀਆਂ ਵੀ ਲੰਬਾ ਟਾਈਮ ਆਪਾਂ ਨੂੰ ਸਾਫ਼ ਕਰਨ ਦੀ ਲੋੜ ਨਹੀਂ ਪੈਂਦੀ, ਸੁੱਕਾ ਆਪਾਂ ਨੂੰ ਡੇਲੀ ਦੀ ਡੇਲੀ ਕਰਨਾ ਪੈਂਦਾ ਜੀ। ਲਾਈਟ 'ਤੇ ਫੜ ਲਾ, ਲਾਈਟ 'ਤੇ ਜੜ ਚੋਂ ਨਾ ਉਹ ਦੇਖ, ਹੈ ਨਿੱਗਰ ਚੀਜ਼, ਬੋਂਡ ਚੱਕ ਲਈ ਆ ਟਰੈਕਟਰਾਂ ਦੇ, ਦੇਖ ਤੂੰ ਕਿੰਨੇ ਹਲਕੇ ਹੈ। ਅੱਛਾ, ਗਾਂ ਨੂੰ ਮਤਾ ਪਾਸ ਹੋ ਗਿਆ, ਬੈਂਪਰ ਦੂਆ ਲੱਗਣਾ ਇਹਨੂੰ ਵੀ, ਦੂਏ ਦੂਏ ਲੋਟ ਵਾਲਾ। ਕਿਉਂ ਲੱਗਦਾ ਪਤਾ, ਜਾਣਦਾ ਡੋਲੇ ਦੀ ਜਾਣਦਾ, ਲੱਗ ਜੂਗਾ ਪਤਾ, ਕਹਿੰਦਾ ਆ ਜਾ, ਰੇਡੀਏਟਰ 'ਚ ਨਾ ਵਾੜਦੀ ਪੱਤੀ ਪਿੱਛੇ ਰੱਖ। ਪਹਿਲਾਂ ਪੱਤੀਆਂ ਦੇ ਨੱਟ ਤਾਂ ਪਾ ਲਈਏ, ਛੱਡ ਦੇ ਉਹਦੇ ਮੇਰੇ ਕੋਲ, ਜਾਂ ਨੱਟ ਲਿਆ ਚੱਕ ਕੇ ਗੋਗੀ ਜਿਹੜੇ ਖੋਲੇ ਆ। ਓ ਵਾਓ, ਸੋਨੀ ਭਾਈ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਜਾਂ ਚੀਜ਼ ਲੈ ਜਾਂਦੇ ਜਿਹੜੀ ਆਪੇ ਤੁਸੀਂ ਬੇਇੱਜ਼ਤੀ ਮਾਨ ਲੈਂਦੇ ਆ, ਇਹ ਬਹੁਤ ਵਧੀਆ ਗੱਲ ਹੈ। ਜਿਹੜੀ ਕਣਕ ਦੀ ਅੱਜ ਆਪਾਂ ਨੇ ਹਿੰਮਤ ਮਾਰੀ ਤੀ, ਉਹ ਦੂਏ ਲੋਟ ਕੱਢੀ ਤੀ ਆਪਾਂ ਨੇ ਤੂੜੀ ਵਾਲੀ ਮਸ਼ੀਨਾਂ ਚ ਨੂੰ, ਕੱਲ ਸਾਫ ਲੈ ਕੇ ਰੱਖ, ਐਨ ਬਣਾ ਤੀ ਗੱਲ, ਕੱਲਾ ਕੱਲਾ ਮਿੱਟੀ ਦਾ ਦਾਣਾ ਕੱਢਤਾ, ਕੱਲਾ ਕੱਲਾ ਐਨ ਸਾਫ ਕਰਤੀ, ਬਾਕੀ ਛੱਡਤੀ ਕੱਢਿਆ, 5 ਕੁਇੰਟਲ 40 ਕਿਲੋ ਮਾਲ ਨਿਕਲਿਆ ਆ ਠੀਕ ਠਾਕ ਆ। ਹੁਣ ਜਣੀ ਹੁਣ ਦਵਾਈ ਦੂਈ ਟ੍ਰੀਟਮੈਂਟ ਕਿੱਥੋਂ ਚੱਲਦਾ, ਐਤਕੀ ਸੀਜ਼ਨ ਚ ਲੈ ਕੇ ਆਉਣਾ ਆਪਾਂ ਬਾਈ ਨੂੰ, ਠੀਕ ਕਰ ਲਾ, ਮੁਰਗੇ ਮੱਛੀਆਂ ਜੋ ਚਾਹੀਦੀ ਆਪਣੀ ਲੈ ਕਰ, ਚਾਚੀ ਕੋ ਬੈਠ ਉੱਥੇ, ਚਾਚੀ ਕੋ ਬੈਠ, ਚਾਹ ਪੀ, ਉਹਦੇ ਅਸੀਂ ਸਿਆਣੇ ਬੰਦੇ ਦੇ ਕੰਮ ਨੀ ਲੈਂਦੇ ਜ਼ਿਆਦਾ, ਅਸੀਂ ਉਹਨੂੰ ਆਰਾਮ ਕਰਾ ਕੇ ਰੱਖਦੇ। ਚੱਲ ਕਾਸੋ, ਚੱਲ ਬਈ ਸੁਣਾ ਕੋਈ ਗੱਲਬਾਤ, ਕਿਵੇਂ ਚੱਲਦਾ ਤੇਰਾ ਛੱਡਣ ਦਾ ਕੰਮ? ਠੀਕ ਆ ਵੀਰੇ, ਕੰਮ ਕਰ ਹੁਣ, ਐਪੀ ਜਾਣ ਦੀ ਤਿਆਰੀ ਕਰ ਲੂੰ। ਕੱਲ ਨੂੰ ਕਿੱਥੇ ਮੂੰਗੀ ਵਾਸਾ ਚ ਮੈਂ ਪਤਾ ਲੱਗਿਆ, ਕਹਿੰਦੇ ਮੂੰਗੀ ਵੱਢਣ ਜਾ ਰਹੇ ਹਾਂ, ਜਾਣਾ ਟਾਸ ਸੀ। ਅੱਛਾ, ਗੋਗੀ ਵਿਹਲੇ ਤਾਂ ਇਹਨੂੰ ਵੀ ਲੈਂਦਾ ਹੈਲਪਰੀ ਚ, ਗੋਗੀ ਨੂੰ ਕਹੇ ਡੌਲਾ ਕੋਲ ਲਾਊਗਾ, ਤੇ ਨਾਲੇ ਇਹਨੂੰ ਕੰਮ ਹਾਰੇ ਕਰ ਰਿਹਾ, ਮੈਂ ਡੱਕ ਡੁੱਕ ਲਵਾ ਦਾ, ਹੁਣ ਕਿਆ ਕੰਮ ਰਹਿ ਗਿਆ। ਦੇਖੋ ਪਤਾ ਕੀ, ਸਾਰੇ ਕੰਮ ਹੋ ਜਾਣਗੇ ਜਾਂ ਡੈਕ ਦੀ ਵਾਰੀ ਹੁੰਦੀ ਨਾ, ਫਿਰ ਪੈਸੇ ਮੁੱਕ ਜਾਂਦੇ ਆ। ਪੈਸੇ ਗੱਲ, ਪੈਸੇ ਮੈਂ ਦੇਣਾ, ਕਿੰਨੇ ਚਾਹੀਦੇ ਆ? ਤੇਰੇ ਕੋਲ ਛੜੇ ਬੰਦੇ ਕੋਲ ਕਿਹੜਾ ਕਾਰਡ ਹੈ? ਮੇਰੇ ਕੋਲ 5 ਲੱਖ ਵਾਲਾ ਕਾਰਡ ਆ, 50,000 ਦਾ।
ਭਾਈ ਕਿਨੇ ਯਾਰਾਂ ਦੇਦੀ ਸਾਨੂੰ ਪੰਜ ਲੱਖ ਕਾਟ ਆ ਉਹਦੀ ਚੱਲਣਾ ਉੱਥੇ ਗੁਰੂ ਜੀ ਵਾਲੇ ਕੋਲ ਕਿਉਂ ਭਾਈ ਕਿਨੇ ਯਾ ਕਾਟ ਪਰ ਡੈਕ ਕੋਣ ਲਾ ਦੂਗਾ ਯਾਰ कंगाल बैंक का मैं थोड़ा बैंक लब नहीं मर देना सोनी फिर आप शेड की करनी तैयारी हूं अपने जीरी तो बाद चार पैसे आ जाएंगे नाले अपने किसे बहुता सिर नहीं चढ़ाना नहीं पाउना सीमेंट रला के अपने कर लेना तेरे नाल ठेका दिहाड़ी दिहाड़ी करनी चाहे ठेका करनी सीमेंट का थैले भी ता खोलने आ सारा कुछ ता मैं तो चढ़नी फ्री सेवा ठीक है फिर काम फ्री वाली होए फिर तो फ्री यार आप भी फ्री वाली हैं और हूं तू दिहाड़ी लेगा घर तो मतलब दूजे ओरेंज आके देखा इन्हें लाने थोनों दिखाने बक्से के पिछे किसी लगते हैं किमें नहीं ब्लैक ये पर वो है सरमैका लग्या हुआ गुरु जी वाला अपने तारता पिछों स्टिकर ये पर थोड़े थोड़े रह गया हाँ चाओ जे चलो आप भी हौली हौली उतर देने तो इतने अपने आउदे तो शुरू करना इतने तक लग जाना अपने लाओ जी लग गया ढिलों तो हूँ आप एक दो दिन के बीच अपने ट्रैक्टर चला के दिखावे थोनों 17-18 के टायरों च बड़े वीरां दी शंका थी आप चलो डाउट क्लीयर करांगे आप फोर व्हील ड्राइव भी कहते टायर पिछे भी आप चेंज कर नहीं सकते जरूरी नहीं भी आप मतलब पिछले टायर चेंज करने भी यदा लैन है ना जो भी है सैटअप है खराब हो जूगा तो सारा आप क्लीयर करा चला के दिखावे थोनों सो ठीक है जी मिलते हैं अगले ब्लॉग के नाल दियो जात सत श्री अकाल।